हाँ भी दोस्तों सत श्री अकाल। सत श्री अकाल। ਜਿਹੜੇ ਵੀਰ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਉਹ ਸਭ ਤੋਂ ਪਹਿਲਾਂ ਤਾਂ ਸਬਸਕ੍ਰਾਈਬ ਕਰ ਲਓ ਤੇ ਨਾਲ ਹੀ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਹਰੇਕ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਅੱਜ ਤੁਹਾਡੇ ਲਈ ਇਹ ਸਵਰਾਜ 735 96 ਮਾਡਲ ਹੈ, ਰੇਟ 1,25,000, 1997 ਮਾਡਲ ਹੈ ਜੀ। ਬਾਈ ਦਾ ਕੰਟੈਕਟ ਨੰਬਰ ਆ 82,890 17,643। ਟਰੈਕਟਰ ਦੀ ਕੰਡੀਸ਼ਨ ਦੇਖ ਟਰਾਲੀ ਹੈ ਸਕਦੇ ਜੀ ਹੋ, 11 6.5, ਵਿੱਚ ਸਿਸਟਮ ਨਾਲ ਹੈ, ਫਾਈਬਰ ਦੀ ਸਾਤਰੀ ਹੈ ਜੀ। ਰੇਟ 1,55,000, ਰੰਗ ਰੀਜਨਲ ਹੈ ਸਾਰਾ, ਪੂਰਾ ਸਾਫ ਟਰੈਕਟਰ ਹੈ। ਜਿੰਦਰਾ ਵੱਟਾਂ ਵਾਲਾ ਕਰਾ ਹਾਲ ਜੀ, ਸਾਗਾ ਸਾਰਾ ਸਮਾਨ ਬਚਾਊਗਾ ਜੀ। ਗਿਆਰਾਂ 6.5 ਫਰੰਟ ਟਾਇਰ ਨੇ ਉਹ ਗੁਡੀਅਰ ਕੰਪਨੀ ਦੀ ਹੈ ਜੀ। 10 ਦੀ ਚਾਸੀ ਚ, ਰੇਟ 1,65,000 ਆ। ਬਾਈ ਦਾ ਕੰਟੈਕਟ ਨੰਬਰ ਆ ਪਿਛਲੇ ਟਾਇਰ ਆ ਜੀ, ਉਹ ਵੀ ਗੁਡੀਅਰ ਕੰਪਨੀ ਦੇ ਹੈ ਜੀ, 13 ਸੇ 28 ਦੇ। ਕਈ ਟਰਾਲਾ ਨਿਊ, ਰੇਟ 1,35 ਆ। ਟਰੈਕਟਰ ਦੀ ਬੈਕ ਸਾਈਡ ਦਿਖਾ ਦਿੰਦੇ ਆ ਜੀ। ਅਰਜਨ 605 DI ਮੈਟ, 2014 ਮਾਡਲ ਆ, ਰੇਟ 5,25,000। ਦੂਜੀ ਸਾਈਡ ਦੇਖ ਸਕਦੇ ਹੋ, ਸੋਨਾਲੀਕਾ 2005 ਮਾਡਲ, ਰੇਟ 2.5 ਲੱਖ। ਇੱਕ ਵਾਰ ਫਿਰ ਦੁਬਾਰਾ ਦੱਸ ਦਿੰਦੇ ਆ ਨੰਬਰ ਹੈ ਜੀ। ਜੀ, ਇਹ ਟਰੈਕਟਰ 1997 ਮਾਡਲ ਹੈ, 87,299 ਪੰਜਾਬ ਨੰਬਰ ਹੈ। ਮਿਊਜ਼ਿਕ ਸਿਸਟਮ ਡਰਾਈਵਰ ਦੀ ਸਾਤਰੀ ਨਾਲ ਹੈ, 13 ਦੇ ਟਾਇਰ ਨੇ ਜੀ। ਫਾਰਮ 60। ਇਹਦਾ ਰੇਟ ਬਾਈ ਨੇ 1,60,000 ਰੁਪਇਆ ਰੱਖਿਆ ਗਾ, ਬਾਕੀ ਮੌਕੇ ਤੇ ਘੱਟ ਕੀਤਾ ਜਾਵੇਗਾ। 99 ਮਾਡਲ, ਬਰਨਾਲਾ ਏਰੀਆ ਦੇ ਵਿੱਚ ਖੜਾ ਗਾ ਜੀ। 2,35,000। ਤੇ ਬਾਈ ਦਾ ਕੰਟੈਕਟ ਨੰਬਰ ਪਾ ਦਾਂਗੇ, ਉਹ 'ਤੇ ਗੱਲ ਕਰ ਸਕਦੇ ਹੋ। ਕਰੂ ਟਰੈਕਟਰ ਹੈ ਜੀ। ਤੇ ਕਿੰਨਾ ਨੰਬਰ ਆ ਤੇਰਾ? ਸਬਸਕ੍ਰਾਈਬ ਨੰਬਰ ਕਿੰਨਾ? ਠੀਕ ਹੈ, ਇਹ ਨੰਬਰ ਤੇ ਗੱਲ ਕਰਕੇ ਟਰੈਕਟਰ ਖਰੀਦ ਸਕਦੇ ਹੋ। ਅੱਗੇ ਜੀ ਮੈਸੀ 5245, ਧੰਨਵਾਦ ਜੀ। 2008 ਮਾਡਲ ਹੈ, ਤੇ ਮਿਲਦੇ ਹਾਂ ਜੀ। 2,85,000 ਰੁਪਏ ਡਿਮਾਂਡ ਹੈ ਜੀ ਇਹਦੀ। ਬਾਈ ਦਾ ਕੰਟੈਕਟ ਨੰਬਰ ਹੈ 82,890 17,643 724 92 ਮਾਡਲ, ਰੇਟ 1,25। ਬਾਈ ਦਾ ਕੰਟੈਕਟ ਨੰਬਰ 82,890 17,643। ਸਵਰਾਜ 855 ਐਫੀ 2008 ਮਾਡਲ ਹੈ ਜੀ, ਰੇਟ 3,75,000 ਰੁਪਇਆ। ਨਿਊ ਟਾਇਰ ਨੇ। ਬਾਈ ਦਾ ਕੰਟੈਕਟ ਨੰਬਰ ਆ 82,890 17,643। ਜੌਂਡੀਅਰ ਜੀ 5310 2009 ਮਾਡਲ, ਟਰਾਲੀ 11 6.5 ਹੈ ਜੀ, ਜਾਲ ਸਮੇਤ ਹੈ, ਰੇਟ ਇਹਦਾ 85,000 ਆ। ਬਾਕੀ ਮੌਕੇ ਤੇ ਘੱਟ ਕੀਤਾ ਜਾਊਗਾ। ਨੰਬਰ ਆ ਬਾਈ ਦਾ 87,299 41,979। ਅੱਗੇ ਟਰਾਲਾ ਜੀ ਜੈਕ ਵਾਲਾ, ਪੂਰਾ ਹੈਵੀ ਟਰਾਲਾ, ਰੇਲ ਦਾ ਹਿੱਸਾ, ਟਾਟਾ ਦਾ ਮਾਲ ਹੈ, 10 ਨਟੀ ਹੱਬ ਹੈ ਜੀ, ਰੇਟ 2,15,000 ਰੁਪਇਆ। ਅੱਗੇ ਟਰਾਲਾ ਜੀ 11 6.5, ਇਹ ਵੀ ਪੂਰਾ ਹੈਵੀ ਟਰਾਲਾ ਜੀ, ਇਹਦਾ ਰੇਟ 1.5 ਲੱਖ ਰੁਪਇਆ ਜੀ।
6111 ਮਾਡਲ ਪਾਵਰ ਸਟੀਅਰਿੰਗ TI ਮਿਊजिक सिस्टम ਨਾਲ ਹੈ। ਰੇਟ ਆ 2,25,000।